मेन बाजार मल्ला फरुखाबाद गली नंबर 4 अच्छा अच्छा वारदात हुई किदां हुई है जरा सानू अपनी जुबानी दसना। वारदात इदा हुई है जी, जदों मैं जा रहा ना ते उस बंदे ने मौलवी ने ताड़ी नहीं, तुसी सुबह निकले है इथों घरों ते निकल के ओ तुहानू कहा कि धागा लै आवो, तुसी लैण चले गए। हाँ जी हाँ जी, ते धागा लैण चले गए राणे सनौले साहब दी नैक शहर ते। एक्सीडेंट हो गया वा, नवल्टी पुल ते मेरा रक्षा खड़ा वा। अच्छा, तेरी मेहरबानी है, मैं तेरी मिन्नत करदा वा, तू रोण लग पिया। मंडी क्वार्टर को उतर गया ना, है ग्राउंड ग्राउंड को उस बाद पाता मैं कहना मैं करिए मोटरसाइकिल आया हूं। वो मोटरसाइकिल ला चला गया, कहना अपने रिश्तेदार मोटरसाइकिल फड़ावा तू इत खलो। मैं ठीक है, मैं खलोता, मैं आया जल्दी आया, मैं रक्षा खिला गया। कहना तेरा रक्षा कोई नहीं कर रहा। मैं ठीक है जी। मैं उस बाद उसका रहा घंटा डीकिया, दो घंटे डीकिया, मैं कहा तो आने दिया। मैं परेशान हो गया, मेरे सिर चक्कर आने लग पे, मैं ही बन गए। मैं उसको फिर रक्षा कराया 200 रुपया, मैं कहा कोई नहीं पोटी जाकर ला दी। मैंने उन्हें कोई पोटी जाकर लाया, आंदा देखा मैं रक्षा ही नहीं। फिर मैं घर आले ने पूछा सामने, मैं कहा भाई है फैक्ट्री है, कहना नहीं साडा घर वा। अच्छा देखो जी, ये वारदातियां ने एक बहुत बड़ी वारदात इन्हां दे नाल पाई है। ये मोहम्मद अहमद साहब ने बहुत ही एक कह लो के शरीफ आदमी ने, सीधे साधे ने। मैं इस दादी सुनी है, मैं दादी सुनी, मैं कहा यार कहना मुसलमान का काम भी आखे लगना चाहिए किसी ने। दिल्ली तुसी हमदर्दी दे चक्कर च ते गेड़े च आ गए। मेरे गेड़े च ले आ गए। अच्छा ये देखो जी, जा रहे थे सुबह टाइम अपने काम पे, ते मसूदाबाद को धागा वगैरह लैन जा रहे सी, ते रस्ते च एक बंदा इन्हां नूं मिलिया मौलवी टाइप मोटरसाइकिल ते उन्होंने कहा एक मिनट रोकियो जी रोकियो। ये शरीफ आदमी सी, इन्होंने अपना मोटरसाइकिल रोकिया ते रोक के उन्हां दी गल सुनन लग पे। उन्होंने इन्हां नूं ऐसी कहानी सुनाई कि रोण लग पे, जान के वारदात की यार मेहरबानी मेरा रक्षा जेड़ा ना लोडर रक्षा चिंग जी आ जी नूं कहिंदे आ, ओह उत्थे नवल्टी पुल ते खड़ा ते तुसीं मेरे नाल चलो लोडर रक्षा, ते ओह मैनूं चलाना नहीं आंदा, मेरे भरा दा एक्सीडेंट हो गया ते ओह फौरी लै के आना रक्षा, ते तुसीं अपने रक्षे नूं इत्थे खड़ा कर दो। ओह ऐसे ऐवें कहता इत्थे खड़ा करो, हालांकि ओह पता नहीं किहड़ी जगह सी, किस तरह सी, ओह कोई घर सी, इह गरीब नूं पता ही नहीं लगा। इहनूं उहनां ने अपने नाल मोटरसाइकिल ते बाया, ते मोटरसाइकिल ते बा के नाल जा के इहनां दे को हल्की जी को लाती हूँ स्मेल वगैरह, ते कहंदे ने जदों मैं उतरिया उत्थे तां चक्कर भी आए, फिर हल्का जिहा चक्कर आया जदों गए नवल्टी पुल ते, इहनूं जिहड़ा टाटा बाजार नूं रोड जांदा परे, उह जेल रोड जेल सेंटर जेल दे कोल जिहड़ी कलोनी उहदे ग्राउंड वी आ, उत्थे इहनूं लाता ला के कहण लगे कि तुसीं ना इत्थे खलोवो, ते मैं हुणे आया आ मोटरसाइकिल जिहदी आ उहनूं वापस करके आवां, ते फिर आपां दोनों जाने जाके रक्षा लैने लैके, ते ओह जिथे तुहाडा रक्षा खड़ा आपां वापस उत्थे चल जांदे आ, उत्थे मेरा घर आ फैक्टरी आ। अच्छा इन्हां ने कहा चलो ठीक है जी। ये एक घंटा पूरा खड़े रहे उत्थे, ते इन्हां नूं उन्हां ने जो कोई चीज स्मैल ही देती, चक्कर आ गया, ते खड़ा रहे घंटा। महल्ले दे लोग भी पुछण, काफी लोग भी तुसीं इत्थे क्यों खड़े हो, ते इन्हां ने कहा यार कोई समझ नहीं आ रही, मैनूं चक्कर आ गया, ते मैं इस तरह मैंने एक बंदा लैके आया, हुण समझ नहीं आती मैं कित्थे आ, ते फिर उत्थे तुसीं किवें निकले उत्थों।
ਮੈਂ ਫਿਰ ਉੱਥੋਂ ਨਿਕਲ ਆਇਆ ਬਾਹਰ ਉੱਥੋਂ ਗਰਾਊਂਡ ਦੇ ਕੋਲ ਖਲੋਤਾ ਸੀ ਗਰਾਊਂਡ ਦੇ ਕੋਲੋਂ ਮੈਂ ਫਿਰ ਉਸ ਤੋਂ ਬਾਅਦ ਮੈਂ ਕਿਹਾ ਯਾਰ ਮੈਂ ਕਿੱਧਰ ਨੀ ਜਾਵਾਂ ਮੈਨੂੰ ਸਮੇਂ ਲੱਗੇ ਬੰਦੇ ਪਹਿਲੇ ਮੈਨੂੰ ਪੁੱਛਦੇ ਜਾਣਦੇ ਆ ਵੀ ਆਹ ਬਹਿਣਾ ਜੱਜਾ ਮੈਂ ਕਿਹਾ ਯਾਰ ਬੰਦਾ ਖਿਲਾਰ ਕੇ ਗਿਆ ਮੈਨੂੰ ਤੇ ਉਹ ਅਗਲਾ ਮੈਨੂੰ ਲੱਭਦਾ ਉਹਦੇ ਦੇਖੋ ਜਿਹੜਾ ਭਲਾ ਖੜਾ ਭਲਾ ਤੁਸੀਂ ਕੀ ਕਰਨਾ ਉਹਦਾ ਭਲਾ ਉਹ ਤੁਹਾਨੂੰ ਜਦੋਂ ਉਹਨੇ ਕਿਹਾ ਤੂੰ ਇੱਥੇ ਖੜ ਮੈਂ ਆਉਣਾ ਤੇ ਉਦੋਂ ਵੀ ਤੁਹਾਨੂੰ ਸਮਝ ਜਾਣਾ ਚਾਹੀਦਾ ਸੀ ਵੀ ਇਹ ਫਰਾਡ ਹੋ ਗਿਆ ਮੇਰੇ ਨਾਲ ਤੇ ਉਹਨੇ ਜਾਂ ਤਾਂ ਪਿੱਛੇ ਰਕਸ਼ਾ ਜਿਹੜਾ ਸੀ ਤੁਸੀਂ ਖੜਾ ਕੀਤਾ ਉਹਦੇ ਵਾਸਤੇ ਇਹ ਇਕੱਲਾ ਦਾ ਬੰਦਾ ਛੱਡਿਆ ਹੋਣਾ ਵੀ ਇਹਨੂੰ ਮੈਂ ਲੈ ਜਾਂਗਾ ਆਪਣੇ ਨਾਲ ਬਹਾ ਕੇ ਰਕਸ਼ੇ ਦੇ ਉੱਤੇ ਤੇ ਤੂੰ ਪਿੱਛੇ ਰਕਸ਼ੇ ਨੂੰ ਕਿੱਕ ਮਾਰੀ ਤੇ ਲੈ ਜਾਈ ਤੇ ਮੈਂ ਵੀ ਬਾਅਦ ਚ ਆ ਜਾਂਗਾ ਤੇਰੇ ਨਾਲ ਤੇ ਜਿਹੜੇ ਮੋਟਰਸਾਈਕਲ ਦੇ ਉੱਤੇ ਤੁਸੀਂ ਬੈਠੇ ਸੀ ਉਹਦਾ ਨੰਬਰ ਯਾਦ ਆ ਤੁਹਾਨੂੰ ਨਹੀਂ ਕੋਈ ਨੰਬਰ ਨਹੀਂ ਯਾਦ ਆ ਦੱਸੋ ਤੁਸੀਂ ਉਹ ਮੋਟਰਸਾਈਕਲ ਦਾ ਨੰਬਰ ਵੀ ਨੋਟ ਨਹੀਂ ਕੀਤਾ ਹੈਗਾ ਕੰਮ ਦੇ ਕੰਮ ਤੁਹਾਨੂੰ ਜਦੋਂ ਉਹਨਾਂ ਨੇ ਉਤਾਰਿਆ ਸੀ ਮੋਟਰਸਾਈਕਲ ਦਾ ਨੰਬਰ ਦੇਖਿਆ ਹੁੰਦਾ ਚਲੋ ਉਹ ਵੀ ਬੰਦਾ ਰਬੜ ਦਰਜ ਕਰਾ ਹੁੰਦਾ ਠੀਕ ਹੈ ਤੇ ਉਹ ਭਾਈ ਪੱਕੇ ਜੇ ਰੰਗ ਦਾ ਸੀ ਦਾੜੀ ਰੱਖੀ ਸੀ ਉਹ ਭਾਈ ਦਾ ਸੀ ਹਾਂ ਤੇ ਰਾਜ ਮੈਨੂੰ ਗੱਲਾਂ ਵੀ ਕਰਦਾ ਜਾਂਦਿਆ ਅੱਛਾ ਤੇ ਕਹਿੰਦਾ ਆ ਵੇਖ ਨਸ਼ਈ ਕਿਦਾਂ ਬੈਠੇ ਆ ਇਹ ਲੋਕਾਂ ਦਾ ਲਾ ਕੇ ਲਿਆਉਂਦੇ ਆ ਮਾਲ ਖਿੱਚ ਕੇ ਏਦਾਂ ਮੈਨੂੰ ਗੱਲਾਂ ਸੁਣਾਈ ਜਾਂਦਾ ਗਾ ਕੇ ਅੱਛਾ ਮੈਨੂੰ ਸਮਝ ਨਾ ਆਵੇ ਕੀ ਗੱਲ ਕੀ ਕਰ ਰਿਹਾ ਅੱਛਾ ਮੈਂ ਆਹ ਗੱਲਾਂ ਸਮਝਿਆ ਕੁਛ ਸਮਝਾਉਣਾ ਮੈਂ ਕਿਹਾ ਸਿਰ ਨੂੰ ਮੇਰੇ ਕੋਈ ਚੱਕਰ ਆਉਣ ਲੱਗ ਪਿਆ ਔਰ ਇਹਨਾਂ ਤੁਹਾਨੂੰ ਕੋਈ ਲੋਕ ਨਾ ਇੱਥੇ ਲਾ ਲੈਂਦੇ ਨੇ ਕਾਲਰ ਨੂੰ ਮਰ ਜਾ ਆ ਜਿਹੜਾ ਬਾਜ਼ੂ ਦਾ ਨੀ ਇਹਨੂੰ ਮਰ ਜੀ ਖੁਸ਼ਬੂ ਜੇ ਲਾ ਲੈਂਦੇ ਨੂੰ ਇਸ ਤਰ੍ਹਾਂ ਅੱਗੇ ਕਰਦੇ ਨੇ ਉਹਦੇ ਨਾਲ ਬੰਦੇ ਨੂੰ ਸਮੈਲ ਜਾਈ ਨਾ ਜਾਣਾ ਨੀ ਸੀ ਉਹਨੇ ਮੈਨੂੰ ਐਸਾ ਹੀ ਪਤਾ ਨੀ ਕੀ ਕਰ ਛੱਡਿਆ ਮੈਨੂੰ ਸਮਝੋ ਬਾਅਦ ਮੋਟਰ ਚੱਲ ਚੱਲ ਜਲਦੀ ਕਰ ਜਲਦੀ ਕਰ ਮੇਰਾ ਭਰਾ ਪਿੱਛੇ ਫੋਟ ਹੋ ਜਾਣਾ ਜਿਹੜਾ ਐਕਸੀਡੈਂਟ ਹੋਇਆ ਤੇ ਮੈਂ ਉਹਦੇ ਮਗਰ ਜਾਣਾ ਵਾ ਰੱਖਿਆ ਖਿਲਾਰ ਕੇ ਮੈਨੂੰ ਇਸ ਤਰੀਕੇ ਨਾਲ ਗੇੜਾ ਦਿੱਤਾ ਬਸ ਜੀ ਉਹ ਦੇਖੋ ਫਰਾਡੀਆਂ ਨੇ ਕੈਸਾ ਫਰਾਡ ਕੀਤਾ ਇਸ ਗਰੀਬ ਦਾ ਰਕਸ਼ਾ ਜਿਹੜਾ ਉੱਥੋਂ ਜਿੱਥੇ ਖੜਾ ਕਰਕੇ ਗਿਆ ਸੀ ਜਦੋਂ ਵਾਪਸ ਆ ਕੇ ਦੇਖਿਆ ਉੱਥੇ ਰਕਸ਼ਾ ਹੀ ਹੈ ਨਹੀਂ ਰਕਸ਼ਾ ਹੋਣਾ ਕੀ ਸੀ ਉਹਨਾਂ ਨੇ ਪਹਿਲਾਂ ਹੀ ਐਸੀ ਵਾਰਦਾਤ ਪਾਈ ਕਿ ਉਹ ਰਕਸ਼ਾ ਉਹਨੇ ਲੈ ਕੇ ਜਾਣਾ ਸੀ ਤੇ ਜਾਂ ਤਾਂ ਉੱਥੇ ਉਹਨੇ ਬੰਦਾ ਖੜਾ ਕੀਤਾ ਸੀ ਤੇ ਉਹ ਜਿਹੜਾ ਲੈ ਕੇ ਰਫੂ ਚੱਕਰ ਹੋ ਗਿਆ ਤੇ ਬਾਅਦ ਦੇ ਵਿੱਚ ਆਪ ਵੀ ਉੱਥੇ ਗਏ ਤੇ ਜਾ ਕੇ ਮਿਲ ਗਏ ਤੇ ਗੱਡੀ ਦਾ ਨੰਬਰ ਕੀ ਸੀ ਤੁਹਾਡੀ ਦਾ 762 ਸੀ ਲੋਡ 62 ਲੋਡ ਰਕਸ਼ਾ ਸੀ ਲੋਡ ਰਕਸ਼ਾ ਕਿਹੜਾ ਨੰਬਰ ਅੱਛਾ ਇਹ ਕਿੰਨੇ ਸਾਲ ਹੋ ਗਏ ਤੂੰ ਲਿਆ ਸੀ ਲੋਟ ਰਕਸ਼ਾ ਇਹਨਾਂ ਦੇ 6 ਮਹੀਨੇ ਹੋ ਗਏ ਅੱਛਾ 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 ਇਹ ਦੇਖੋ ਮੈਂ ਭਾਈ ਦੇ ਨਾਲ ਚਲਾਉਂਦਾ ਸੀ ਤੇ ਭਾਈ ਨਾਲ ਫਿਰ ਆਪਣਾ ਕੰਮ ਕਰ ਲੱਤੇ ਉਹਨਾਂ ਮੈਂ ਉਹਨਾਂ ਰਕਸ਼ਾ ਦੇ ਦਿੱਤਾ ਫਿਰ ਮੈਂ ਭਾਈ ਰਕਸ਼ਾ ਦਾ ਪੈਸੇ ਜੋੜ ਜੋ ਫਿਰ ਮੈਂ ਉਹ ਰਕਸ਼ਾ ਲਿਆ ਮੈਂ ਕਿਹਾ 4000 ਰਕਸ਼ਾ ਆਪਣਾ ਕੰਮ ਕਰਤਾ ਇਹ ਜੀ ਕਾਕਾ ਸਾਹਿਬ ਬੜੇ ਮਿਹਨਤੀ ਆਦਮੀ ਨੇ ਲੋਟ ਰਕਸ਼ਾ ਬਣਾਇਆ ਸੀ ਇਹਨਾਂ ਨੇ ਆਪਣਾ ਘਰ ਦਾ ਨਿਜ਼ਾਮ ਜਿਹੜਾ ਸੀ ਉਹਦੇ ਨਾਲ ਚਲਾਇਆ ਸੀ ਤੇ ਅੱਜ ਕੱਲ੍ਹ ਵਿਚਾਰੇ ਵਿਹਲੇ ਨੇ ਤੇ ਲੋਡ ਰਕਸ਼ਾ ਇਹਨਾਂ ਦਾ ਫਰਾਡੀਏ ਦੇ ਨਾਲ ਫਰਾਡ ਕਰਕੇ ਲੈ ਕੇ ਤੇ ਰਫੂ ਚੱਕਰ ਹੋ ਗਏ ਨੇ ਕੋਈ ਸਮਝ ਨਹੀਂ ਆਉਂਦੀ ਕਿੱਧਰ ਗਏ ਨੇ ਤੇ ਇਹ ਏਡੇ ਸ਼ਰੀਫ ਆਦਮੀ ਨੇ ਇਹਨਾਂ ਨੂੰ ਉਹਨਾਂ ਦੀ ਜਿਹੜੀ ਮੋਟਰਸਾਈਕਲ ਤੋਂ ਉਤਰੇ ਨੇ ਉਹਦੇ ਨੰਬਰ ਵੀ ਕੋਈ ਨਹੀਂ ਯਾਦ ਵੀ ਚਲੋ ਉਸ ਬੰਦੇ ਨੇ ਨਾਮ ਵੀ ਤੁਹਾਨੂੰ ਦੱਸਿਆ ਆਪਣਾ ਮੈਂ ਨਾਮ ਦੱਸਿਆ ਹਾਂ ਉਹਨੇ ਨਾਮ ਵੀ ਦੱਸਣਾ ਜਿਹੜਾ ਬੰਦਾ ਫਰਾਡੀਆ ਸੀ ਉਹਨੇ ਕੀ ਕਰਨਾ ਨਾਲੇ ਉਹ ਕੋਈ ਹੋਰ ਵੀ ਨਾਮ ਦੱਸ ਸਕਦਾ ਸੀ ਨਾ ਹਾਂਜੀ ਹਾਂਜੀ ਅੱਛਾ ਦੇਖੋ ਤੁਸੀਂ ਦਾੜੀ ਰੱਖੀ ਮੌਲਵੀ ਸੀ ਉਹ ਹਾਂ ਮੈਂ ਦਾ ਯਾ ਕੀਤਾ ਹਾਂ ਯਾ ਕੀਤਾ ਤੁਸੀਂ ਅੱਜ ਦਾ ਦੌਰ ਹੈ ਨਾ ਜੋ ਰੋਲ ਆਪਿਆ ਮੇਰਾ ਭਰਾ ਭਾਵੇਂ ਬਚਣਾ ਕਿ ਨਹੀਂ ਬਚਣਾ ਹਾਂ ਤੇਰੀ ਲੈ ਬਾਏ ਹੁਣ ਮੈਂ ਕਿਹਾ ਭਾਈ ਰੱਖਿਆ ਦਾ ਹੋ ਕੇ ਲੱਭ ਲਾ ਮੇਰੇ ਕੋਲ ਟਾਈਮ ਮੈਂ ਧਾਗਾ ਲੈ ਜਾਂ ਮਾਲਕ ਦੇ ਬੋਲਣਾ ਦੇਣਾ ਤੇ ਮੈਂ ਉਹਨੂੰ ਸਮਝਾਉਣ ਡਿਆ ਤੇ ਉਹ ਕਹਿੰਦਾ ਜਦ ਤੇਰੀ ਮਿਹਰਬਾਨੀ ਆ ਇਸੇ ਮੇਰਾ ਕਹਿਣ ਜੰਜ ਕਰੀ ਜਾਵੇ ਤੇਰੀ ਮਿਹਰਬਾਨੀ ਆ ਮੈਂ ਤੇਰੇ ਹੱਥ ਬਾਰੇਗਾ ਸੁਣਨਾ ਵਾ ਮੈਂ ਕਿਹਾ ਯਾਰ ਹੁਣ ਮੈਂ ਕੀ ਕਰਾਂ ਮੈਂ ਮਜਬੂਰ ਹੋ ਗਿਆ ਇਸ ਵਾਸਤੇ ਮੈਂ ਕਿਹਾ ਯਾਰ ਹੁਣ ਕਿੱਦਾਂ ਤਰਨੇ ਡਰ ਭਰਾ ਬਚਣਾ ਕਿਹਾ ਕਹਿੰਦਾ ਮੇਰਾ ਭਰਾ ਬਚਣਾ ਨਹੀਂ ਹੈਗਾ ਲੱਗਦਾ ਉਹਦੇ ਮਰ ਜਾਣਾ ਹਸਪਤਾਲ ਲੈ ਕੇ ਚਲ ਗਿਆ ਫਿਰ ਰਕਸ਼ਾ ਨੇੜਾ ਖਲੋਤਾ ਕੋਈ ਰਕਸ਼ਾ ਸਾਥ ਲੈ ਜਾਏ ਤੂੰ ਉਹਦਾ ਰਕਸ਼ਾ ਬਚਾਨੇ ਰਕਸ਼ਾ ਕੋਈ ਲੈ ਜੀ ਜਾ ਕੇ ਲੈ ਆਈਏ ਤੇ ਤੂੰ ਆਪਣਾ ਗਵਾ ਬੈਠਾ ਮੈਂ ਆਪਣਾ ਗਵਾ ਆਇੰਦਾ ਜ਼ਿਹਨ ਚ ਰੱਖ ਲਓ ਕਦੀ ਵੀ ਕੋਈ ਬੰਦਾ ਵੀ ਤੁਹਾਨੂੰ ਕਿਸੇ ਕਿਸਮ ਦਾ ਵੀ ਕੰਮ ਕਹਿੰਦਾ ਤੁਸੀਂ ਉਹਦੇ ਗੇੜੇ ਚ ਨਾ ਆਵੇ ਉਹਨੂੰ ਕਹੋ ਜੀ ਮਿਹਰਬਾਨੀ ਤੂੰ ਆਪਣਾ ਕੰਮ ਕਰ ਆਪਣੇ ਰਾਹ ਜਾ ਮੈਨੂੰ ਆਪਣੇ ਰਾਹ ਜਾ ਦੇ ਕਿਸੇ ਤੇ ਅੱਜ ਦੇ ਦੌਰ ਕੋਈ ਵੀ ਬੰਦਾ ਜਿਹੜਾ ਵੀ ਆ ਕੋਈ ਵੀ ਕਿਸੇ ਕਿਸਮ ਦਾ ਕੋਈ ਵੀ ਬੰਦਾ ਤੁਹਾਨੂੰ ਕੋਈ ਵੀ ਇਕੱਲੇ ਰਕਸ਼ੇ ਦਾ ਨੀ ਹੋਰ ਕਿਸਮ ਦੇ ਬੜੇ ਫਰਾਡ ਨੇ ਇਸ ਫਰਾਡ ਤੋਂ ਬਚਣ ਵਾਸਤੇ ਕਦੀ ਵੀ ਕਿਸੇ ਦੇ ਗੇੜੇ ਥੱਲੇ ਕਿਸੇ ਦੀ ਗੱਲ ਸੁਣੋ ਹੀ ਨਾ ਕੋਈ ਬੰਦਾ ਅਗਰ ਕਹਿੰਦਾ ਨਾ ਤੁਹਾਨੂੰ ਇੱਕ ਮਿੰਟ ਯਾਰ ਰੁਕੀ ਯਾਰ ਗੱਲ ਸੁਣੀ ਉਹਨੂੰ ਕਹਿੰਦਾ ਮੇਰੇ ਕੋਲ ਟਾਈਮ ਨਹੀਂ ਹੈਗਾ ਤੁਸੀਂ ਚੁੱਪ ਕਰਕੇ ਅੱਗੇ ਨਿਕਲ ਜਾਓ ਕੋਈ ਜ਼ਰੂਰਤ ਨਹੀਂ ਗੱਲ ਸੁਣਨ ਦੀ ਕੋਈ ਜ਼ਰੂਰਤ ਨਹੀਂ ਕਿਸੇ ਕੋਲ ਖੜਨ ਦੀ ਲਿਹਾਜ਼ਾ ਤੁਸੀਂ ਆਪਣੇ ਕੰਮ ਨਾ
ਤਾਲਕ ਜਿਹੜਾ ਉਹ ਰੱਖੋ ਵਿਆਹ ਦਾ ਇਸ ਫਰਾਡੀਆਂ ਕੋਲੋਂ ਬਚਣ ਦੇ ਬਹੁਤ ਮੁਸ਼ਕਲ ਅੱਲਾ ਤਾਲਾ ਹੀ ਹੈ ਜੇ ਬਚਾ ਸਕੇ ਫਰਾਡੀਆਂ ਕੋਲੋਂ ਤੇ ਲੇਕਿਨ ਇਹ ਕੋਸ਼ਿਸ਼ ਕਰੋ ਕਿ ਕਿਸੇ ਦੀ ਮਗਰ ਨਾ ਜਲਦੀ ਲੱਗੋ ਨਾ ਕਿਸੇ ਦੀ ਗੱਲ ਸੁਣੋ ਤੇ ਬਹੁਤ ਫਰਾਡ ਦੇ ਤਰੀਕੇ ਨੇ ਅੱਲਾ ਸਭ ਤੇ ਰਹਿਮਦਾ ਫਰਮਾਏ ਹੁਣ ਕਾਕੇ ਉਹਨਾਂ ਦਾ ਤੁਸੀਂ ਦੇਖੋ ਰੁਜ਼ਗਾਰ ਵਿਚਾਰੇ ਉਹ ਵੀ ਖਤਮ ਹੋ ਗਿਆ ਅੱਗੇ ਬੱਚਿਆਂ ਨੂੰ ਰੋਜ਼ੀ ਕਮਾ ਕੇ ਲਿਆ ਕੇ ਖਵਾਉਂਦੇ ਸੀ ਹੁਣ ਇਹਨਾਂ ਕੋਲ ਰਕਸ਼ਾ ਲੈਣ ਜੋਗੇ ਵੀ ਪੈਸੇ ਨਹੀਂ ਹੈਗੇ ਆ ਤੇ ਫਿਰ ਹੁਣ ਗਰੀਬ ਬੰਦਾ ਕੀ ਕਰੇਗਾ ਲਿਹਾਜ਼ਾ ਇਹ ਸਾਰੇ ਭਾਈ ਅਗਰ ਕੋਈ ਕਿਸੇ ਨੂੰ ਪਤਾ ਹੋਵੇ ਤੇ ਇਹਨਾਂ ਦੇ ਰਕਸ਼ੇ ਦੇ ਬਾਰੇ ਚ ਕੋ ਦੱਸੋ ਅੱਛਾ ਉਹਦੀ ਹੈਡਲਾਈਟ ਨੂੰ ਟੇਬ ਲੱਗੀ ਸੀ ਪਾਇਦਾਨ ਹੈਡਲਾਈਟ ਨੂੰ ਟੇਬ ਲਾਈ ਹੈ ਚਿੱਟੀ ਅੱਛਾ ਪਾਇਦਾਨ ਜਿਹੜਾ ਸੀ ਉਹ ਕਿਵੇਂ ਦਾ ਸੀ ਕਹਿੰਦੇ ਸੀ ਤੁਸੀਂ ਸ਼ਾਖ ਨਾ ਸ਼ਾਖ ਹਾਂ ਉਹ ਸਪਰਿੰਗ ਵਾਲੇ ਸ਼ਾਖ ਪਾਏ ਅੱਛਾ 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 ਹਾਂਜੀ ਜਿਹੜਾ ਹੁੱਡ ਆ ਉਹਤੇ ਛੱਤ ਕੋਈ ਨਹੀਂ ਹੈਗੀ ਤੇ ਉਹਦੇ ਨਾਲ ਛੱਤ ਜਿਹਾ ਹੈਗਾ ਨਾ ਹੁੱਡ ਦੇ ਨਾਲ ਉਹਦੇ ਐਡਰ ਪੈਪ ਲੱਗੇ ਆ ਉਹਨੂੰ ਬੈਡਾ ਕੀਤਾ ਵਾ ਚਲੋ ਜੀ ਅੱਲਾਹ ਤਾਲਾ ਤੁਹਾਡੇ ਦੀ ਰਹਿਮਤਾਂ ਫਰਮਾਏ ਤੇ ਇਹ ਦੇਖੋ ਜੀ ਵਾਰਦਾਤੀ ਜਿਹੜੇ ਫਰਾਡੀਏ ਨੇ ਕਿੱਦਾਂ ਵਾਰਦਾਤ ਪਾਉਂਦੇ ਨੇ ਫਰਾਡ ਕਰਦੇ ਨੇ ਇਹ ਤੁਹਾਨੂੰ ਤੇ ਮੈਨੂੰ ਸਭ ਨੂੰ ਅੱਲਾਹ ਤਾਲਾ ਆਪਣੇ ਹਿਫਜ਼ੋ ਮਾਨ ਚ ਰੱਖੇ ਇਸ ਫਰਾਡ ਤੋਂ ਬਚਾਏ ਤੇ ਕਾਕਾ ਜੀ ਸਾਹਿਬ ਨੇ ਅੱਜ ਕੱਲ੍ਹ ਬੜੇ ਪਰੇਸ਼ਾਨ ਨੇ ਤੇ ਜੇ ਕੋਈ ਬੰਦਾ ਇਹਨਾਂ ਦੀ ਰਕਸ਼ਾ ਲੋਡਰ ਸੀ ਜਿਹੜਾ ਕੋਈ ਗੁੰਮ ਗਿਆ ਕੋਈ ਹੈਲਪ ਕਰ ਦੇਵੇ ਤੇ ਮਿਹਰਬਾਨੀ ਆ ਸ਼ੁਕਰੀਆ ਥੈਂਕ ਯੂ ਅੱਲਾਹ ਹਾਫਿਜ਼ ਅਸਲਾਮ ਵਾਲੇਕੁਮ।